ਸੋ ਫਰੈਂਡਸ ਹੁਣ ਆਪਾਂ ਆਏ ਹੋਏ ਆ GN ਲੈਂਡਸਕੇਪ ਵਾਲਿਆਂ ਦੇ ਤੇ ਭਾਜੀ ਹੁਣੀ ਦੱਸਣਗੇ ਬਾਈ ਜੀ ਹੁਣੀ ਸਰ ਕੀ ਆਪਣੇ ਬ੍ਰਾਂਡ ਦਾ ਮੇਨ USP ਹੈਗਾ ਆ ਥੋੜਾ ਜਿਹਾ ਤੁਸੀਂ ਦੱਸੋ ਆਪਣਾ ਸਿੰਪਲ ਲੈਂਗੁਏਜ ਦੇ ਵਿੱਚ। ਸਰ ਆਪਣੇ GN ਲੈਂਡਸਕੇਪ ਕੰਪਨੀ ਆ ਜੀ। ਇਹਦੇ ਵਿੱਚ ਆਪਾਂ ਸਾਰਾ ਡਿਜ਼ਾਈਨ ਤੇ ਜਿੱਦਾਂ ਪਾਰਕ ਵਗੈਰਾ ਕਿੱਦਾਂ ਬਣਦੇ ਆ, ਕਿੱਥੇ ਪਾਥਵੇ ਹੁੰਦੇ ਆ, ਕਿੱਥੇ ਤੁਹਾਡਾ ਸਵਿਮਿੰਗ ਪੂਲ ਬਣਨਾ, ਕਿੱਦਾਂ ਸਾਰਾ ਪਾਰਕ ਡਿਜ਼ਾਈਨ ਕਰਕੇ ਜਿੱਦਾਂ ਪਲਾਂਟਸ ਕਿੱਥੇ ਆਉਂਦੇ ਆ। ਠੀਕ ਆ ਤੇ ਇਹ ਤੁਸੀਂ ਦੇਖ ਸਕਦੇ ਹੋ ਬੈਕਗਰਾਊਂਡ ਤੇ ਵੀ ਇਹਨਾਂ ਨੇ ਕੁਝ ਡੈਮੋਜ਼ ਵਗੈਰਾ ਦਿੱਤੀਆਂ ਹੋਈਆਂ ਨੇ ਤਾਂ ਤੁਸੀਂ ਇਹਨਾਂ ਦੇ ਆਨਲਾਈਨ ਵੈਬਸਾਈਟ ਤੇ ਵੀ ਲੁਧਿਆਣੇ ਇਹਨਾਂ ਦਾ ਹੈਗਾ ਭਾਰਤ ਨਗਰ ਚੌਂਕ ਦੇ ਵਿੱਚ ਆਪੋਜ਼ਿਟ ਦਿਆਲ ਤੇ ਆਹ ਦੇਖ ਸਕਦੇ ਹੋ ਤੁਸੀਂ ਲੁਧਿਆਣੇ ਇਹਨਾਂ ਦਾ ਹੈਗਾ ਸਾਰਾ ਸੈਟਅਪ। ਤਾਂ ਇਹ ਲੈਂਡਸਕੇਪਿੰਗ ਕਰਦੇ ਆ, ਇਰੀਗੇਸ਼ਨ, ਟੈਰਿਸ ਗਾਰਡਨ, ਐਗਜ਼ੋਟਿਕ ਪਲਾਂਟ, ਗਾਰਡਨ ਫਰਨੀਚਰ, ਪੋਟਸ ਐਂਡ ਪਲੈਨਰਸ ਨਾ। ਤਾਂ ਮਤਲਬ ਓਵਰਆਲ ਮਤਲਬ ਕਾਫੀ ਸਾਰੀਆਂ ਐਕਸਟੀਰੀਅਰ ਦੇ ਵਿੱਚ ਇੱਦਾਂ ਦਾ ਗਾਰਡਨਿੰਗ ਦੇ ਰਿਲੇਟਡ ਜੋ ਵੀ ਕੁਐਰੀਜ਼ ਹੈਗੀ ਆ ਤੁਸੀਂ ਇਹਨਾਂ ਨੂੰ ਵਿਜ਼ਿਟ ਕਰ ਸਕਦੇ ਹੋ ਇੱਥੇ GN ਲੈਂਡਸਕੇਪ। ਸੋ ਬਣੇ ਰਹੋ ਵੀਡੀਓ 'ਚ। ਥੈਂਕ ਯੂ ਸੋ ਮਚ।